ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਦੀ ਸਮੁੱਚੀ ਪ੍ਰੈਸ, ਜਿੰਨੇ ਵੀ ਸਤਿਕਾਰਯੋਗ ਵੀਰ ਸਾਡੇ ਛੋਟੇ ਜਿਹੇ ਸੱਦੇ 'ਤੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਅੱਜ ਪ੍ਰੈਸ ਕਾਨਫਰੰਸ ਦਾ ਸਾਡਾ ਮਕਸਦ ਇਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਅਤੇ ਇਹਨਾਂ ਦਾ ਪੂਰਾ ਪਰਿਵਾਰ ਸਾਡੇ ਇਤਿਹਾਸਕ ਅਸਥਾਨਾਂ ਦੇ ਉੱਪਰ ਕਾਬਜ ਹੈ ਔਰ ਗੁਰਦੁਆਰਾ ਸਾਹਿਬ ਦੀ ਮਾਇਆ ਅਤੇ ਉੱਥੋਂ ਦੇ ਸਾਧਨਾਂ ਨੂੰ ਆਪਣੇ ਨਿੱਜੀ ਹਿੱਤਾਂ ਲਈ, ਪੋਲੀਟੀਕਲ ਹਿੱਤਾਂ ਲਈ ਲਗਾਤਾਰ ਵਰਤਦਾ ਆ ਰਿਹਾ, ਜਿਹਦੀਆਂ ਤਾਜ਼ੀਆਂ ਦੋ ਮਿਸਾਲਾਂ ਸਾਡੇ ਸਾਹਮਣੇ ਆਈਆਂ ਨੇ। ਜਿਹਦੇ ਵਿੱਚ ਇੱਕ ਮਿਸਾਲ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ, ਉਹਦਾ ਜਦੋਂ ਕਾਫਲਾ ਜਾਂਦਾ ਤਾਂ ਉਸ ਕਾਫਲੇ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗੱਡੀਆਂ, ਜਿਹਦਾ ਨੰਬਰ ਹੈ DL12CD1412 ਅਤੇ ਦੂਜਾ ਗੱਡੀ ਦਾ ਨੰਬਰ ਹੈਗਾ DL8CAR5515। ਇਹ ਦਿੱਲੀ ਕਮੇਟੀ ਦੀਆਂ ਗੱਡੀਆਂ ਗੁਰੂ ਕੀ ਗੋਲਕ ਵਿੱਚੋਂ ਜਿਨ੍ਹਾਂ ਨੂੰ ਤੇਲ ਪੈਂਦਾ ਉਹ ਬੀਬੀ ਹਰਸਿਮਰਤ ਕੌਰ ਬਾਦਲ ਦੇ ਪ੍ਰਚਾਰ ਦੇ ਵਿੱਚ ਭੂਮਿਕਾ ਨਿਭਾ ਰਹੀਆਂ ਨੇ। ਦੂਸਰਾ, ਪਿਛਲੇ ਦਿਨੀਂ ਅਸੀਂ ਸਾਰੀ ਦੁਨੀਆ ਦੇ ਸਾਹਮਣੇ ਮਸਲਾ ਲਿਆਂਦਾ ਕਿ ਸੁਖਬੀਰ ਸਿੰਘ ਬਾਦਲ ਦਾ ਨਾਮ ਵਰਤ ਕੇ 77 ਇਹਨਾਂ ਦਾ ਜਿਹੜਾ ਅਡੀਸ਼ਨਲ 77 ਸੀ ਵਿਜੈ ਸਿੰਘ, ਉਹਨੇ 45-46 ਬੰਦਿਆਂ ਕੋਲੋਂ 43,95,000, ਮੈਂ ਸਾਰੀ ਪ੍ਰੈਸ ਨੂੰ ਬੇਨਤੀ ਕਰਾਂਗਾ ਕਿ ਇਹਦੀ ਜਿਹੜੀ ਪੱਕੀ ਫਾਈਨਲ ਫਿਗਰ ਇਹੀ ਹੈ, 43,95,000 ਰੁਪਈਆ ਇਹਨੇ ਪਟਿਆਲਾ, ਸਮਾਣਾ, ਹੋਰ ਇਲਾਕਿਆਂ ਦੇ ਬੰਦਿਆਂ ਤੋਂ ਲਿਆ, ਜਿਹਦੇ ਸਾਡੇ ਕੋਲ ਸਾਰੇ ਪਰੂਫ ਨੇ। ਔਰ ਉਹ ਇਹ ਕਿਹਾ ਗਿਆ ਕਿ ਇਹ ਪੈਸਾ ਜਿਹੜਾ ਤੁਹਾਡਾ ਸ਼੍ਰੋਮਣੀ ਕਮੇਟੀ ਪ੍ਰਧਾਨ ਲੌਂਗੋਵਾਲ ਦੇ ਰਾਹੀਂ ਸੁਖਵੀਰ ਕੋਲ ਪਹੁੰਚੂਗਾ ਅਤੇ ਤੁਹਾਡੀ ਨੌਕਰੀ ਪੱਕੀ ਹੈ। ਸਾਡੇ ਕੋਲ ਇੱਕ ਵੀਰ ਬਲਵਿੰਦਰ ਸਿੰਘ ਭੁੱਲਰਹੇੜੀ ਤੋਂ ਮੌਜੂਦ ਹੈ, ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਕਿ ਆਹ ਮੇਰਾ ਵੀਰ ਜਿਹੜਾ ਮੈਨੂੰ ਹੈਰਾਨੀ ਹੋਈ ਜਦੋਂ ਆ ਕੇ ਇਹ ਮਿਲੇ ਵੀ ਤੁਹਾਡੇ ਤਾਂ ਕੇਸ ਵੀ ਕੱਟੇ ਨੇ ਅਤੇ ਸ਼੍ਰੋਮਣੀ ਕਮੇਟੀ ਤੁਹਾਨੂੰ ਡਿਊਟੀ ਕੀ, ਤਾਂ ਇਹ ਵੀਰ ਤੁਹਾਨੂੰ ਬਾਅਦ 'ਚ ਦੱਸਦੇ ਨੇ ਆਪ ਹੀ। ਇਹਨਾਂ ਨੂੰ ਕਿਹਾ ਗਿਆ ਕਿ ਕੋਈ ਗੱਲ ਨਹੀਂ, ਬੇਫਿਕਰ ਹੋ ਜਾ, ਤੈਨੂੰ ਕਲਰਕ ਰੱਖ ਲਾਂਗੇ, 95,000 ਰੁਪਈਆ ਇਹਦੇ ਤੋਂ ਲਿਆ ਗਿਆ ਅਤੇ ਸਾਡੇ ਕੋਲ ਸਾਰੇ ਪਰੂਫ ਨੇ ਜਿਹੜੇ ਆ ਇਹਨਾਂ ਨੇ ਚੈੱਕ ਦਿੱਤੇ ਜੀ, ਬਕਾਇਦਾ ਖਾਲੀ ਦਸ ਲੱਖ ਦੇ ਚੈੱਕ, 2-2 ਲੱਖ ਦੇ ਚੈੱਕ ਦਿੱਤੇ ਵਿਜੈ ਸਿੰਘ ਨੇ ਕਿ ਤੁਹਾਡੀ ਨੌਕਰੀ ਪੱਕੀ ਹੈ। ਸਾਰੇ ਸਾਡੇ ਕੋਲ ਡਾਕੂਮੈਂਟ ਇੱਥੇ ਮੌਜੂਦ ਨੇ ਜਿਹੜੇ ਇਹਨਾਂ ਨੇ ਇਸ ਢੰਗ ਦੇ ਨਾਲ ਆ ਪ੍ਰਧਾਨ ਨੂੰ ਲਿਖੀਆਂ ਹੋਈਆਂ ਚਿੱਠੀਆਂ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਲਗਾਤਾਰ 3,000 ਰੁਪਈਆ ਮਹੀਨਾ ਦੇ ਉੱਤੇ ਡਿਊਟੀ ਕਰਨ ਵਾਲੇ ਲੋੜਵੰਦ ਗ੍ਰੰਥੀ ਸਿੰਘਾਂ ਦੇ ਗੇੜੇ ਮਰਵਾਏ ਗਏ ਮੁੱਖ ਦਫ਼ਤਰ ਸ਼੍ਰੋਮਣੀ ਕਮੇਟੀ, ਅਤੇ ਉਹਨਾਂ ਦੀ ਬਾਤ ਨਹੀਂ ਪੁੱਛੀ ਗਈ। ਸੋ ਇਹ ਵੱਡਾ ਘੁਟਾਲਾ ਸਾਹਮਣੇ ਆ ਚੁੱਕਿਆ। ਅਸੀਂ ਬਠਿੰਡੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਅਤੇ ਹੋਰ ਸਾਰੇ ਕੰਮ ਜਿਹੜੇ ਉਸ ਤੋਂ ਵੀ ਪਹਿਲਾਂ ਮੀਡੀਆ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਸਾਰਾ ਮਸਲਾ ਧਿਆਨ ਵਿੱਚ ਲਿਆ ਚੁੱਕੇ ਹਾਂ ਔਰ ਇਹ ਸੁਖਬੀਰ 'ਤੇ ਬਲੇਮ ਲੱਗ ਰਹੇ ਨੇ, ਲੇਕਿਨ ਉਹ ਲਗਾਤਾਰ ਬਿਲਕੁਲ ਚੁੱਪ ਹੈ। ਉਹਦੀ ਜਿਹੜੀ ਚੁੱਪੀ ਹੈ ਇਸ ਗੱਲ ਦਾ ਸਬੂਤ ਹੈ ਕਿ ਉਹ ਬਹੁਤ ਵੱਡਾ ਇਸ ਸਾਰੇ ਘਟਨਾਕ੍ਰਮ ਦਾ ਦੋਸ਼ੀ ਹੈ। ਇਹਦੇ ਲਈ ਅਸੀਂ ਦਰਬਾਰੇ ਖਾਲਸਾ ਜਥੇਬੰਦੀ ਨੇ ਫੈਸਲਾ ਕੀਤਾ ਕਿ ਇਹਨਾਂ ਪੀੜਤ ਬੰਦਿਆਂ ਨੂੰ ਨਾਲ ਲਵਾਂਗੇ। ਅਸੀਂ 9 ਮਈ ਨੂੰ ਚੋਣ ਕਮਿਸ਼ਨ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਸੁਖਬੀਰ ਦੀ ਜਿਹੜੀ ਉਮੀਦਵਾਰੀ ਹੈ ਇਹਨੂੰ ਕੈਂਸਲ ਕਰੋ, ਰੱਦ ਕਰੋ, ਇਹ ਬਿਲਕੁਲ ਅਯੋਗ ਹੈ ਕਿਉਂਕਿ ਸਾਡੇ ਗੁਰਦੁਆਰਿਆਂ ਨੂੰ, ਸਾਡੇ ਇਤਿਹਾਸਿਕ ਸਥਾਨਾਂ ਨੂੰ ਨਿੱਜੀ ਹਿੱਤਾਂ ਲਈ ਵਰਤ ਰਿਹਾ। ਇਹ ਸਾਡਾ ਮੇਨ ਅੱਜ ਪ੍ਰੋਗਰਾਮ ਹੈ ਅਤੇ ਮੈਂ ਪਹਿਲਾਂ ਆਪਣੇ ਬਲਵਿੰਦਰ ਸਿੰਘ ਵੀਰ ਨੂੰ ਇਹ ਤੁਹਾਨੂੰ ਆਪਣੇ ਮੂੰਹੋਂ ਦੱਸੂਗਾ ਕਿ ਜੋ ਕੁਛ ਇਹਦੇ ਨਾਲ ਵਾਪਰਦਾ। ਹਾਂਜੀ ਦੱਸੋ ਜੀ, ਬਲਵਿੰਦਰ ਸਿੰਘ ਭੁੱਲਰਹੇੜੀ ਤੋਂ ਨੇ, ਆਪਣੇ ਧੂਰੀ ਨੇੜੇ ਪਿੰਡ ਹੈ ਜਿਹੜਾ। ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ, ਪਿੰਡ ਭੁੱਲਰਹੇੜੀ ਸੰਗਰੂਰ ਤੋਂ ਜੀ। ਮੈਂ ਜੀ ਗੁਰਤੇਜ ਸਿੰਘ ਨੂੰ ਪਟਿਆਲੇ ਸਾਈਕਲ ਸਟੈਂਡ ਦੇ ਵਿੱਚ 50,000 ਰੁਪਏ ਪਹਿਲਾਂ ਦਿੱਤੇ ਤੇ ਜੀ,
ਅਤੇ ਉਹ ਕਹਿੰਦਾ ਵੀ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਮੇਰੇ ਤਾਂ ਕੇਸ ਵੀ ਰੱਖੇ ਹੋਏ ਜੇ ਮੈਂ ਨੌਕਰੀ ਕਿਵੇਂ ਦੱਸਦਾ, ਉਹ ਕਹਿੰਦੇ ਤੂੰ ਕਿਹੜਾ ਪਾਠ ਕਰਨਾ ਜੀ, ਕਹਿੰਦੇ ਵੀ ਤੈਨੂੰ ਅਸੀਂ ਕਲਰਕ ਦੀ ਨੌਕਰੀ 'ਤੇ ਲਵਾਵਾਂਗੇ, ਅਤੇ ਲੌਂਗੋਵਾਲ ਕਾਲਜ ਦੇ ਵਿੱਚ ਲਵਾਉਣ ਦੀ ਮੇਰੇ ਨਾਲ ਗੱਲ ਹੋਈ ਤੀ ਜੀ ਉਹਨਾਂ ਦੀ, ਅਤੇ ਉਸ ਤੋਂ ਬਾਅਦ 50,000 ਰੁਪਏ ਦੇਣ ਤੋਂ ਬਾਅਦ ਜੀ ਉਹਨਾਂ ਨੂੰ 30,000 ਰੁਪਇਆ ਅੱਡ, ਇਸ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਫੇਰ ਦਿੱਤਾ ਜੀ, ਅਤੇ 15,000 ਰੁਪਇਆ ਫੇਰ ਦਿੱਤਾ ਜੀ, ਕੁਛ ਦਿਨਾਂ ਬਾਅਦ ਕਹਿੰਦੇ ਵੈਰੀਫਿਕੇਸ਼ਨ ਕਰਵਾਉਣੀ ਤੇਰੇ ਡਾਕੂਮੈਂਟਾਂ ਦੀ ਜੀ। ਇਸ ਕਰਕੇ ਜੀ ਮੇਰੇ ਕੋਲ ਟੋਟਲ 95,000 ਰੁਪਇਆ ਵੱਗ ਗਏ ਜੀ, 2.5 ਲੱਖ ਦੇ ਵਿੱਚ ਮੇਰੀ ਗੱਲ ਹੋਈ ਸੀ ਉਹਨਾਂ ਨਾਲ, ਕਹਿੰਦੇ ਬਾਕੀ ਪੈਸੇ ਜੁਆਇਨਿੰਗ ਹੋ ਗਈ ਉਸ ਤੋਂ ਬਾਅਦ, ਅਤੇ ਜੁਆਇਨਿੰਗ ਹੋਣ ਦੀ ਗੱਲ ਹੋਈ ਸੀ ਕਹਿੰਦੇ ਨਵੰਬਰ ਦੇ ਵਿੱਚ ਤੁਹਾਡੀ ਜੁਆਇਨਿੰਗ ਕਰਾ ਦਾਂਗੇ ਜੀ। ਕਹਿੰਦੇ ਜਦੋਂ ਟਾਈਮ ਲੰਘਦਾ ਗਿਆ ਸੀ ਫੋਨ ਕਰਦੇ ਰਹੇ ਜੀ, ਉਹ ਬਹਾਨੇ ਲਾ ਦਿਆ ਕਰਨ, ਕਦੇ ਕਹਿੰਦੇ ਜੀ ਲੌਂਗੋਵਾਲ ਸਾਹਿਬ ਦੀ ਆਹ ਦੁਬਾਰਾ ਚੋਣ ਹੋ ਰਹੀ ਹੈਗੀ ਵੀ ਉਹ ਪ੍ਰਧਾਨ ਦੁਬਾਰਾ ਬਣ ਗਏ, ਹੁਣ ਤੁਹਾਡਾ ਕੰਮ ਪੱਕਾ ਹੋ ਜਾਣਾ। ਇੱਦਾਂ ਕਰਦੇ ਕਰਦੇ ਜੀ 8-9 ਮਹੀਨੇ ਲੰਘ ਗਏ, ਅਤੇ ਫਰਵਰੀ ਤੋਂ ਬਾਅਦ ਤਾਂ ਜੀ ਗੁਰਤੇਜ ਸਿੰਘ ਦਾ ਫੋਨ ਆਉਣਾ ਵੀ ਬੰਦ ਹੋ ਗਿਆ ਸੀ, ਅਤੇ ਉਦੋਂ ਬਾਅਦ ਜੀ ਗੁਰਤੇਜ ਸਿੰਘ ਉੱਥੇ ਮੁਲਾਜ਼ਮ ਹੈ ਸ਼੍ਰੋਮਣੀ ਕਮੇਟੀ 'ਚ, ਇਹਨੇ ਅਸਲ 'ਚ ਵਿਜੈ ਸਿੰਘ ਨੇ ਇਹਨਾਂ ਜੀ ਪੂਰੀ ਚੇਨ ਹੈ, ਸੁਖਬੀਰ ਨੇ ਡਿਊਟੀ ਲਈ ਲੌਂਗੋਵਾਲ ਦੀ, ਲੌਂਗੋਵਾਲ ਨੇ ਡਿਊਟੀ ਲਈ ਵਿਜੈ ਸਿੰਘ ਦੀ, ਵਿਜੈ ਸਿੰਘ ਨੇ ਅੱਗੋਂ ਡਿਊਟੀ ਲਾਤੀ ਗੁਰਤੇਜ ਸਿੰਘ ਦੀ, ਇਹ ਚੇਨ ਜਾ ਕੇ ਜੁੜਦੀ ਉੱਥੇ ਹੈ। ਇਹ ਸਸਪੈਂਡ ਦੇਖੋ, ਇਹ ਵੀ ਤੁਸੀਂ ਬਹੁਤ ਇੰਪੋਰਟੈਂਟ ਸਵਾਲ ਪੁੱਛਿਆ, ਇਹ ਸਸਪੈਂਡ ਅਗਸਤ 2018 ਦੀ ਘਟਨਾ ਜੀ, ਇਹ ਜਿਹੜਾ ਇਹਨਾਂ ਨੇ ਪੈਸਾ ਲਿਆ ਲਗਭਗ 44 ਲੱਖ ਅਗਸਤ 2018 ਦਾ, ਉਸ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਤਾਂ ਲਾਰਿਆਂ 'ਤੇ ਰੱਖਿਆ, ਜਦੋਂ ਇਹਨਾਂ ਸਾਰੇ ਬੰਦਿਆਂ ਨੂੰ ਲੋੜਵੰਦਾਂ ਨੂੰ ਲੱਗਿਆ ਵੀ ਸਾਡੇ ਨਾਲ ਉੱਦਾਂ ਹੀ ਇਹ ਬੇਵਕੂਫੀ ਕਰ ਰਹੇ ਨੇ, ਸਾਨੂੰ ਮੂਰਖ ਬਣਾ ਰਹੇ ਨੇ, ਤਾਂ ਇਹ ਬੰਦਿਆਂ ਨੇ ਦਬਾਅ ਪਾਇਆ, ਇਹਨਾਂ ਦੇ 5-6 ਗੇੜੇ ਮਰਵਾਏ ਗਏ ਅੰਮ੍ਰਿਤਸਰ, ਕਹਿੰਦੇ ਵੀ ਅੱਜ ਬਣਾਉਂਦੇ ਹਾਂ, ਸਬ ਕਮੇਟੀ ਬਣਾ ਲਈ ਇੱਕ ਜਿਹਦੇ 'ਚ ਕਰਮੂ ਵਾਲਾ ਗੁਰਬਚਨ ਸਿੰਘ ਅਤੇ ਭੂਰਾ ਕੋਨੇ ਵਾਲਾ ਸ਼ਮਸ਼ੇਰ ਸਿੰਘ, ਜਿਹੜੇ ਆਪ ਦੋਸ਼ੀ ਨੇ ਦਰਸ਼ਨੀ ਡਿਊਟੀ ਢਹਾਉਣ ਦੇ, ਆਪ ਦੋਸ਼ੀ ਨੇ ਉਹ ਬੰਦੇ, ਉਹ ਜੱਜ ਬਣ ਕੇ ਬਹਿੰਦੇ ਰਹੇ ਅਤੇ ਇਹਨਾਂ ਗਰੀਬਾਂ ਦੇ ਉੱਤੇ ਰੋਹ ਮਾਰਦੇ ਰਹੇ, ਆਖਿਰ ਇਹ ਬੰਦੇ ਪਰੇਸ਼ਾਨ ਹੋ ਗਏ। 11 ਅਪ੍ਰੈਲ ਨੂੰ ਇਹ ਮੇਰੇ ਕੋਲ ਆਏ ਇੱਥੇ ਸੰਗਰੂਰ, 11 ਨੂੰ ਪਹਿਲਾਂ ਆਏ ਸੀ, ਕਹਿੰਦੇ ਵੀ ਅਸੀਂ ਬਹੁਤ ਦੁਖੀ ਹਾਂ, ਅਤੇ ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਵੀ ਜੇ ਤੁਹਾਡਾ ਅੰਦਰ ਖਾਤੇ ਕੰਮ ਹੋ ਜੇ ਤੁਹਾਨੂੰ ਪੈਸੇ ਦੇ ਦੇਣ, ਚੰਗੀ ਚੀਜ਼ ਹੈ, ਆਪਣੀ ਕੌਮ ਦੀ ਬਦਨਾਮੀ ਹੋਊਗੀ। ਇਹ ਫਿਰ 2 ਮਈ ਨੂੰ ਦੁਬਾਰਾ ਫਿਰ ਮੇਰੇ ਕੋਲ ਆ ਗਏ, ਆ ਕੇ ਰੋਣ ਲੱਗ ਗਏ, ਕਹਿੰਦੇ ਬਾਈ ਜੀ ਇੱਥੇ ਕੋਈ ਨਹੀਂ ਪੁੱਛਦਾ, ਸਾਡੀ ਗਲਤੀ ਹੋ ਗਈ, ਅਸੀਂ ਝਾਂਸੇ 'ਚ ਆ ਗਏ ਅਤੇ ਪਰ ਸਾਡੇ ਨਾਲ ਕੋਈ ਨਹੀਂ ਖੜਦਾ। ਉੱਥੋਂ ਮੈਂ ਭਾਵੁਕ ਹੋ ਕੇ ਇੱਦਾਂ ਸੋਚਿਆ ਵੀ ਇਹ ਸਾਨੂੰ ਕਰਨਾ ਚਾਹੀਦਾ, ਤਾਂ ਅੱਜ ਬਹੁਤ ਸਾਰੇ ਲੋਕ ਗੱਲਾਂ ਕਰਦੇ ਆ ਸ਼੍ਰੋਮਣੀ ਕਮੇਟੀ ਦੇ ਉੱਥੇ ਬੰਦੇ ਕਿ ਜੀ ਸਾਡੀ ਸਰਮੌਰ ਸੰਸਥਾ ਇਹ ਤਾਂ ਸਿੱਖੀ ਦੀ ਬਦਨਾਮੀ ਹੈ। ਬਿਲਕੁਲ ਮੈਂ ਸਪਸ਼ਟ ਕਰਨਾ ਚਾਹੁੰਦਾ, ਜਦੋਂ ਅਸੀਂ ਪੰਜਾਬ ਸਰਕਾਰ ਮੁਰਦਾਬਾਦ ਕਹਿ ਰਹੇ ਹੁੰਦੇ ਹਾਂ ਤਾਂ ਇਹਦਾ ਮਤਲਬ ਪੰਜਾਬ ਮੁਰਦਾਬਾਦ ਨਹੀਂ ਹੁੰਦਾ, ਜੇ ਅਸੀਂ ਭਾਰਤ ਸਰਕਾਰ ਮੁਰਦਾਬਾਦ ਕਹਿ ਰਹੇ ਹਾਂ ਤਾਂ ਭਾਰਤ ਮੁਰਦਾਬਾਦ ਨਹੀਂ ਹੁੰਦਾ, ਜੇ ਅਸੀਂ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਬੰਧਕਾਂ ਨੂੰ ਕਹਿ ਰਹੇ ਹਾਂ ਇਹਦਾ ਮਤਲਬ ਇਹ ਸਿੱਖੀ 'ਤੇ ਨਹੀਂ, ਸਿੱਖੀ 'ਚ ਗੰਦ ਇਹਨਾਂ ਨੇ ਪਾਇਆ ਹੋਇਆ। ਇਹ ਟੋਟਲ 43 ਵਿਅਕਤੀ ਨੇ ਜੀ ਜਿਨ੍ਹਾਂ ਦੀ ਸਾਡੇ ਕੋਲ ਲਿਸਟ, ਟੋਟਲ 46 ਵਿਅਕਤੀ ਨੇ, ਅੱਜ ਆਪਣੇ ਇੱਕ ਹੈ, ਇੱਕ ਇਸ ਕਰਕੇ ਹੈ ਵੀ ਇਹ ਵੀ ਮੁੰਡਾ ਅਚਨਚੇ ਜਾ ਰਿਹਾ ਸੀ, ਅੱਜ ਭੁੱਲਰਹੇੜੀ ਤੋਂ ਆਪਣੇ ਨੇੜੇ ਹੈ, ਕਹਿੰਦਾ ਵੀ ਮੈਂ ਆ ਜਾਂਦਾ, ਅੱਜ ਇੱਥੇ ਮੌਜੂਦ ਹੈ ਸਾਡੇ ਕੋਲ ਸਾਰੇ। ਆ ਦੇਖੋ ਜੀ ਵਿਜੈ ਸਿੰਘ ਹੋਰਾਂ ਦੇ ਹਸਤਾਖਰ ਅਤੇ ਉਹਨਾਂ ਦੇ ਦਿੱਤੇ ਹੋਏ ਇਹਨਾਂ ਨੂੰ ਚੈੱਕ, ਸਾਰਾ ਕੁਛ ਮੌਜੂਦ। ਇਹਨਾਂ ਨੂੰ ਕਹਿੰਦੇ ਪੈਸੇ ਨਹੀਂ, ਇਹਨਾਂ ਨੂੰ ਕਹਿੰਦੇ ਵੀ ਗਰੰਟੀ ਵਜੋਂ ਚੈੱਕ ਲੈ ਲਓ, ਤੁਹਾਨੂੰ ਨੌਕਰੀ ਮਿਲੂ ਹੀ ਮਿਲੂ, ਬੇਫਿਕਰ ਹੋ ਜਾਓ। ਜਦੋਂ ਜਾ ਕੇ ਇਹਨਾਂ ਨੇ ਚੈੱਕ ਲਾਏ, ਇੱਕ ਬੰਦੇ ਨੇ ਉੱਥੇ ਚੈੱਕ ਲਾਇਆ ਤਾਂ ਉਹ ਚੈੱਕ ਵਾਪਸ ਆ ਗਿਆ ਕਿਉਂਕਿ 0 ਬੈਲੈਂਸ ਸੀਗਾ। ਇਸ ਤਰ੍ਹਾਂ ਦੇ ਫਰੋਡ ਜਿਹੜੇ ਇਹਨਾਂ ਨੇ ਕੀਤੇ ਨੇ, ਇਹਦੇ ਕਰਕੇ ਅਸੀਂ ਇਹ 9 ਅਕਤੂਬਰ ਜਿਹੜਾ ਹੈਗਾ ਉਹਦੇ ਦੇਣਾ ਹੈਗਾ ਜੀ 9 ਮਈ। ਜੀ ਇਹ ਮਾਮਲਾ ਵੀਰ ਜੀ ਦੇਖੋ, ਅਗਸਤ 2018 ਦੇ ਵਿੱਚ ਪੈਸੇ ਲਏ ਗਏ, ਉਸ ਤੋਂ ਬਾਅਦ ਪਹਿਲਾਂ ਤਾਂ ਇਹਨਾਂ ਨੂੰ ਝਾਂਸਿਆਂ 'ਚ ਰੱਖਿਆ, ਫਿਰ ਇਹ ਪਿਛਲੇ 1.5 ਮਹੀਨੇ 'ਚ ਲਗਭਗ ਵਾਰ ਵਾਰ ਉੱਥੇ ਗੇੜੇ ਦੇ ਆਏ, ਵਾਰ ਵਾਰ ਇਹਨਾਂ ਨੂੰ ਸੱਦਿਆ ਜਾਂਦਾ ਰਿਹਾ। ਤਾਂ ਜਦੋਂ ਅਸੀਂ ਇੱਕ ਤਾਂ ਇਹ ਮੇਰੇ ਕੋਲ ਜਦੋਂ ਆਏ ਉਦੋਂ ਅਸੀਂ ਵੀਡੀਓ ਬਣਾਈ, ਕਈ ਚੈਨਲਾਂ ਨੇ ਪਾਤੀ, ਇੱਕ ਅਸੀਂ ਪ੍ਰੈਸ ਕਾਨਫਰੰਸ ਕੀਤੀ, ਪਰਸੋਂ ਹੀ ਕੀਤੀ ਅੱਜ ਪਰਸੋਂ ਜਦੋਂ ਬਠਿੰਡੇ 'ਚ ਪ੍ਰੈਸ ਕਾਨਫਰੰਸ ਕਰੀ, ਇਹ ਸਾਰੇ ਬੰਦੇ ਉੱਥੇ ਆਏ, ਜਦੋਂ ਅਸੀਂ ਕੀਤੀ ਤਾਂ ਨਾਲ ਦੀ ਨਾਲ ਥੋੜ੍ਹੇ ਟਾਈਮ ਬਾਅਦ ਸਾਨੂੰ ਪਤਾ ਲੱਗਣ ਲੱਗ ਗਿਆ ਕਿ ਵਿਜੈ ਸਿੰਘ ਨੂੰ ਸਸਪੈਂਡ ਕਰਤਾ, ਗੁਰਤੇਜ ਸਿੰਘ ਨੂੰ ਸਸਪੈਂਡ ਕਰਤਾ। ਪਰ ਮੈਂ ਕਹਿੰਦਾ ਵੀ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਜਿਹੜਾ ਮਾਸਟਰ ਮਾਈਂਡ ਹੈ ਸਾਰਾ ਘਟਨਾਕ੍ਰਮ ਦਾ ਸੁਖਬੀਰ, ਉਹਦੇ 'ਤੇ ਕੀ ਕਾਰਵਾਈ ਹੋਊਗੀ? ਗੋਬਿੰਦ ਸਿੰਘ ਲੌਂਗੋਵਾਲ ਜਿਹੜਾ ਸੌਦਾ ਸਾਹਿਬ ਦਾ ਚੇਲਾ, ਜਦੋਂ 2000 ਮੈਂ ਥੋੜ੍ਹਾ ਜਿਹਾ ਇੱਕ ਮਿੰਟ ਤੁਹਾਡਾ ਲੈਣਾ, 2005 ਦੇ ਵਿੱਚ ਜਦੋਂ CBI ਨੂੰ ਕੇਸ ਦਿੱਤੇ ਗਏ ਸੌਦਾ ਸਾਹਿਬ ਦੇ ਕਿ ਉਹਦੇ ਬਲਾਤਕਾਰਾਂ ਦੇ ਅਤੇ ਕਤਲ ਦੇ, ਤਾਂ ਉਸ ਵਕਤ ਜਿਹੜੇ ਉਹਦੇ ਨਾਲ ਜੁੜੇ ਹੋਏ ਬੰਦੇ ਸੀ ਉਹਨਾਂ ਨੇ ਮੁਜ਼ਾਹਰਾ ਕੀਤਾ DC ਆਫਿਸ ਦੇ ਸਾਹਮਣੇ ਆਪਣੇ, ਤੁਹਾਡੇ ਸਾਰਿਆਂ ਦੇ ਯਾਦ ਹੋਊਗਾ। ਉਹਨਾਂ ਨੇ ਕਿਹਾ ਕਿ ਵੀ ਸਾਡਾ ਇਹ ਰਹਿਬਰ ਹੈ, ਸਾਡਾ ਇਹ ਗੁਰੂ ਹੈ, ਪੈਗੰਬਰ ਹੈ, ਅਤੇ ਇਹਦੀ ਜਾਂਚ ਇੱਕ ਦੁਨਿਆਵੀ CBI ਕਰੇ, ਇਹਦੇ ਨਾਲ ਸਾਡੀ ਭਾਵਨਾ ਨੂੰ ਠੇਸ ਪਹੁੰਚਦੀ ਹੈ। ਉਦੋਂ ਜਿਹੜੇ ਪ੍ਰੇਮੀਆਂ ਦੀ ਭਾਵਨਾ ਨੂੰ ਠੇਸ ਪਹੁੰਚੀ, ਉਹਦੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਆਪ ਸ਼ਾਮਿਲ ਸੀਗਾ,
विद प्रूफ असी ये गल्लां लगातार ये सवाल चुक रहे हैं, पर बंदा कोई जवाब नहीं जी दे रहा। इस करके इन्हां नूं वार बार जदों गेड़े खवाए, आखिर असी हुणे चार दिन लगभग बीत गए जदों गल चल रही है, तां सुखबीर भी चुप है, लौंगोवाल भी चुप है, विजय सिंह नूं सस्पेंड करता भी चलो काम निबड़ जू। पर मैं कहना, मैं इन्हां नूं ये पुछना चाहुंदा हाँ कि हुण जिहड़े इन्हां दे गरीबां दे 44 लाख तुसीं लुट्टे ने, ये नहीं, मैं तुहानूं ये भी दसदा कि हुण लगातार मैनूं टैलीफोन आने शुरू हो गए, कोई कह रहा 2.5 लाख लुट ले, कोई कहिंदा बई जी 1.5 लाख का घपला साडा भी है जे तुसीं आवाज़ चक लो। तो मैं आप जी के माध्यम राही भी जिन्ने पीड़ित ने इन्हां तों डरे हुए ने, दहशत दे विच ने, उन्हां नूं बेनती करदा कि दरबारे खालसा के दरवाजे तुहाडे लई खुले ने, तुसीं साडे कोले डाकूमेंट लै आओ, प्रूफ, एवें नहीं फोकी गल होनी चाहिए, प्रूफ लै आओ तो असीं तुहाडे नाल डट के खड़ांगे। इस करके तो यह जिहड़ा हैगा लगातार इन्हां नूं इदां कीता जा रहा जी, ये मतलब बहुत डिस्टर्ब कर रहे ने, तां इन्हां दे उत्ते कार्रवाई होनी चाहिए है। सुखबीर हुण इन्हां दे 44 लाख देगा, लौंगोवाल देऊ जां विजय सिंह तों दवाउणगे जां कौण देगा, वह स्पष्ट करन जी, उस तों बिना असीं इन्हां दा खेड़ा नहीं छड्डना, कानूनी